मैं थाने मैं चल चले मेरे बड़े पे मैं नहीं बेटे मर गए नहीं तड़ा मेरा भरा बाथरूम करके मेरे पोत ने कि और गेट की जाना मेरा पोत अंदर गया अरे पोत ने मंदिर लेके बैठी पोत ने उल्टी की थी उल्टी पोत लेके बैठी ਕਿੱਥੇ ਮੰਗਿਆ ਸੀ ਇਹ ਮੁੰਡਾ ਆਏ ਆਸ ਨਹੀਂ ਮੰਗਿਆ ਹੁਣ ਤੇਰੇ ਆਪੇ ਫੋਨ ਦਿੱਤੇ ਫੋਨਾਂ ਤੇ ਮੇਰੇ ਪੁੱਤ ਦੀਆਂ ਪ੍ਰੇਮ ਪਾਲੀਆਂ ਹੁਣ ਤੇ ਇੱਕ ਵਾਰ ਮੇਰ ਗੇਨ ਖੱਤੇ ਕਿੱਦਣ ਹੀ ਵਿਆਹ ਕਿੱਦਣ ਹੀ ਆਏ ਮੇਰੇ ਪੁੱਤ ਦੀ ਦਾਸ ਦੀ ਮੁੰਡਾ ਚੱਜ ਨੂੰ ਚੜਨੀ ਸੀ ਇਹ ਤਾਂ ਵਿਆਹ ਰਹੀ ਤੇ ਜਦ ਆਮ ਦਾ ਜਵਾਬ ਦੇ ਰਹਾ ਹੈ ਕਿੰਨੀ ਤਰੀਕ ਨੂੰ ਹੀ ਵਿਆਹ ਰਹੀ ਤੇ 99 ਤਰੀਕ ਦਾ ਹੈ ਫਿਰ ਵੀ ਨਾ ਗਾ ਮੰਗੇ ਨੂੰ ਉਸ ਤੋਂ ਬਾਅਦ ਹੁਣ ਆ ਕੇ ਪੈਰ ਦੇ ਪੈਰ ਜਵਾਬ ਦੇਦਾ ਵਾ ਅਸੀਂ ਉੱਥੇ ਰਿਸ਼ਤਾ ਨਹੀਂ ਕਰਨਾ साग कराया ही इतने विचोलिया ने तो जो ए टाइम आया उदों जवाब देता उन्हें अपनी दवाई पी के लीला खत्म कर लिया अभी ये गल कही सा मुंडा दो तीन दिन तो रोटी नहीं खाता जो कुछ हो गया उन्हें जो मुंडे को कुछ हो जाता तो अं जेल कट सकते 5-7 साल तो अं अपना रिश्ता नहीं कर सकते परचा ना ना दर्ज किया तो अं राष्ट्रीय लाश उन्हें चेर संस्कार नहीं करना जिन्ना चेर पूरी कार्रवाई नहीं करती बाथरूम करके मेरे पोत ने कि और गेट की जाना मेरा पोत अंदर गया अरे पोत ने मंदिर लेके बैठी पोत ने उल्टी की थी उल्टी पोत लेके बैठ गई की गल की हुई मतलब कत दवाई उन्हें पीती कुछ नहीं ना आए आए मुद लै गया उतरिया दी टेंशन खतरिया दी उतरिया ने आए आए एक आए ਕਿੱਥੇ ਮੰਗਿਆ ਸੀ ਇਹ ਮੁੰਡਾ ਆਏ ਆਸ ਨਹੀਂ ਮੰਗਿਆ ਹੁਣ ਤੇਰੇ ਆਪੇ ਫੋਨ ਦਿੱਤੇ ਫੋਨਾਂ ਤੇ ਮੇਰੇ ਪੁੱਤ ਦੀਆਂ ਪ੍ਰੇਮ ਪਾਲੀਆਂ ਹੁਣ ਤੇ ਇੱਕ ਵਾਰ ਮੇਰ ਗੇਨ ਖੱਤੇ ਕਿੱਦਣ ਹੀ ਵਿਆਹ ਕਿੱਦਣ ਹੀ ਆਏ ਮੇਰੇ ਪੁੱਤ ਦੀ ਦਾਸ ਦੀ ਮੁੰਡਾ ਚੱਜ ਨੂੰ ਚੜਨੀ ਸੀ ਤੇ ਕਿੱਦਣ ਨਾ ਕਿੱਦਣ ਕੀਤੀ ਇਹਨਾਂ ਹਾਂਜੀ ਵੀਰਵਾਰ ਦੀ 2:30 ਵਜੇ ਦੀ ਆਏ ਮੇਰੇ ਪੁੱਤ ਬੰਤੋ ਰੋਟੀ ਛੱਡ ਗਿਆ ਪਾਣੀ ਦੀ ਕੁੱਟ ਦੇ ਮੈਂ ਪੁੱਤ ਨੂੰ ਅੰਦਰ ਬਾਹਰ ਲੈ ਕੇ ਦਰੀ ਫੇਰਦੀ ਰਹੀ ਕੀ ਗੱਲ ਹੋਈ ਵੀਰ ਨੂੰ ਨਾ ਵੀਰ ਉਹਨਾਂ ਦੇ ਸਿਰ ਕਰਦੇ ਮੇਰਾ ਵੀਰ ਦਵਾ ਖਾ ਰਿਹਾ ਕੀ ਹੋਇਆ ਕੀ ਕੀ ਗੱਲ ਹੋਈ ਹੈ जवाब कातो दिता मैं थाने मैं चल चले मेरे बड़े काम मैं नहीं फिर मुड़ते नहीं तड़िया मेरा ये कितों के बंदे जिन्हां ने रिश्ता होया मेरा नाम कार सिंह करियाला किसान सेंटर कमेटी कोट बुड्ढा ਦਾ ਮੈਂ ਕਿਸਾਨ ਆਗੂ ਹਾਂ ਅਤੇ ਕੀ ਗੱਲ ਹੈ ਜਿਹੜਾ ਚੌਂਕੀ ਦੇ ਗੜੀ ਧਰਨਾ ਲਾਇਆ ਕੀ ਕਰਨਾ ਇਹ ਸਾਡਾ ਇੱਕ ਜਥੇਬੰਦੀ ਦਾ ਬੰਦਾ ਸੀ ਲਖਵਿੰਦਰ ਸਿੰਘ ਪੂਨੀਆ ਦਾ ਉਹਨੇ ਆਪਣੀ ਦਵਾਈ ਪੀ ਕੇ ਆਪਣੀ ਜਿਹੜੀ ਆ ਲੀਲਾ ਖਤਮ ਕਰ ਲਈ ਆ ਉਹਦੇ ਇਨਸਾਫ ਵਾਸਤੇ ਅਸੀਂ ਆਏ ਹਾਂ ਉਹਦੇ ਸਾਹ ਕਰਾਇਆ ਸੀ ਇੱਥੇ ਵਿਚੋਲਿਆਂ ਨੇ ਅਤੇ ਜਦੋਂ ਐਂ ਟਾਈਮ ਆਇਆ ਉਦੋਂ ਉਹਨੂੰ ਜਵਾਬ ਦਿੱਤਾ ਉਹਨੇ ਆਪਣੀ ਦਵਾਈ ਪੀ ਕੇ ਆਪਣੀ ਜਿਹੜੀ ਆ मतलब जिंदगी ही उन्हों खत्म कर लिया इस करके ओदे वास्ते ही इत्थे बैठे कारण की पुलिस वालों कार्रवाई नहीं की जा रही पुलिस वालों कार्रवाई की जाती है भी वह जिस तरह आपां नूं पता ही आ लुपा पेची कर रहे कि इदा हो गया जी उन्हें आ कर लिया जी इदा कर लिया जी कार्रवाई नहीं कर रहे सही कार्रवाई जी करनी आई उन्होंने कहा भी तुम साड़ी FIR दर्ज करो FIR दर्ज के उत्ते असीं पोस्टमार्टम करा के ते उहदा संस्कार करांगे जे तुसीं उहदी मतलब FIR दर्ज नहीं करदे ते मगरों तुसां की करना जिहड़े अज नहीं कर रहे हुण उहदे वास्ते सानूं ऐ पता लगा है कि कार्रवाई कर रहे आ इहदे FIR दर्ज कर दिंदे ने की गल होई आ जिहड़ा मुंडा दस्सो जी गल जी मेरे चाचा जी दा लड़का वा की नाम है इहदा इहनां दा व्याह 9-10 तरीक दा व्याह है डेढ़ महीना गा मंगे नूं उस तो बाद हूँ आ गए पैर के पैर जवाब देता वा अभी उसे रिश्ता नहीं करना अभी परे पचेत इतने खड़िया उन्होंने गलबात भी की मैं तरला कर देने हिसाब ना पैर पगा रखन फिक्र गए कि पिंड आसल पिंड की ना की उन्होंने उन्होंने ना एक मुंडे का नाम अमृतपाल सिंह तो फिर की गल फिर भी जी उन्हें आख्या इंसान उसे करना नहीं है अभी ये गल कही भी सा मुंडा 2-3 दिन तो रोटी नहीं खाता जो कुछ हो गया उन्हें जो मुंडे को कुछ हो जाता तो अं जेल कट सकते 5-7 साल ਤੇ ਅਸੀਂ
ਆਪਣਾ ਰਿਸ਼ਤਾ ਨਹੀਂ ਕਰ ਸਕਦੇ। ਕੋਈ ਦਰਖਾਸਤ ਦਿੱਤੀ ਇਸ ਸੰਬੰਧੀ ਚੌਂਕੀ? ਹਾਂਜੀ, ਰਾਤ ਦੀ ਦਰਖਾਸਤ ਦਿੱਤੀ। ਤੇ ਕੀ ਮੰਗ ਕਰਦੇ? ਮੰਗ ਇਹੀ ਕਰਦੇ ਜੀ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ। ਜਿਹੜੇ ਚੌਂਕੀ ਵਾਲੇ ਉਹਨਾਂ ਦਾ ਪੱਗ ਟੁੱਟਦਾ ਆ, ਸਾਨੂੰ ਇਨਸਾਫ਼ ਨਹੀਂ ਮਿਲ ਰਿਹਾ। ਜੇਕਰ ਸਾਨੂੰ ਇਨਸਾਫ਼ ਨਹੀਂ ਮਿਲਦਾ, ਅਸੀਂ ਚੌਂਕ ਦੇ ਵਿੱਚ ਲਾਸ਼ ਰੱਖ ਕੇ ਰੱਖਾਂਗੇ, ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਸਾਡਾ ਹੱਕ ਨਹੀਂ ਮਿਲਦਾ। ਹਾਂਜੀ ਸਰ, ਇੱਕ ਰਾਤੀ ਲਖਵਿੰਦਰ ਸਿੰਘ ਨਾਮਕ ਮੁੰਡੇ ਨੇ ਜ਼ਹਿਰੀਲੀ ਦਵਾਈ ਪੀਤੀ ਹੈ। ਉਹਦੇ ਪਰਿਵਾਰ ਦਾ ਕਹਿਣਾ ਕਿ ਉਹਦੀ ਲੜਕੀ ਪਰਿਵਾਰ ਤੋਂ ਦੁਖੀ ਹੋ ਕੇ ਦਵਾਈ ਪੀਤੀ ਹੈ ਕਿ ਉਹਨਾਂ ਰਿਸ਼ਤੇ ਤੋਂ ਨਾਂਹ ਕੀਤੀ ਹੈ। ਕੀ ਮਾਮਲਾ ਜੀ? ਸਾਨੂੰ ਇਤਲਾਹ ਮਿਲੀ ਹੈ ਜੀ ਵੀ ਲਖਵਿੰਦਰ ਸਿੰਘ ਨਾਂ ਦਾ ਬੰਦਾ ਜਿਹੜਾ ਉਹ ਪਿੰਡ ਪੂਨੀਆ ਕੋਈ ਜ਼ਹਿਰੀਲੀ ਵਸਤੂ ਖਾ ਕੇ ਜਿਹੜਾ ਮਰ ਗਿਆ ਵਾ। ਅਸੀਂ ਉਹਦੀ ਤਹਿਕੀਕਾਤ ਕਰ ਰਹੇ ਹਾਂ ਅਤੇ ਜੋ ਵੀ ਸਚਾਈ ਆਵੇਗੀ ਸਾਹਮਣੇ ਆਏਗੀ, ਜੋ ਤੱਥ ਸਾਹਮਣੇ ਆਉਣਗੇ, ਸ਼ਹਾਦਤ ਆਏਗੀ, ਉਹਦੇ ਮੁਤਾਬਕ ਵੀ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਆਪਣੇ ਸੀਨੀਅਰ ਅਫਸਰ ਦੀ ਨੋਟਿਸ ਵਿੱਚ ਲਿਆ ਕੇ ਇਹ ਜਿਹੜਾ ਵੀਰ ਮਰਿਆ ਇਹਦਾ ਨਾਂ ਕੀ? ਇਹਦਾ ਨਾਂ ਲਖਵਿੰਦਰ ਸਿੰਘ। ਕੀ ਲੱਗਦਾ ਤੁਹਾਡਾ? ਇਹ ਮੇਰਾ ਚਾਚਾ ਜੀ ਦਾ ਲੜਕਾ। ਅਤੇ ਕੀ ਗੱਲ ਕੀ ਹੋਈ ਸਾਰੀ? ਗੱਲ ਸਾਰੀ ਵੀ 2 ਮਹੀਨੇ ਪਹਿਲਾਂ ਮੰਗਣੀ ਹੋਈ ਆ ਇੱਥੇ ਆਸਲੀ ਪਿੰਡ, ਹੁਣ ਵਿਆਹ ਰੱਖਿਆ, ਕਾਟ ਅਸੀਂ ਮੰਡੇ ਸਾਰੇ। ਇੱਕ ਵਿਚੋਲਾ ਸਾਡੇ ਪਿੰਡ ਦਾ ਹੈ ਜਿਹਦਾ ਨਾਮ ਬਾਬਾ ਸਿੰਘ ਆ, ਪਹਿਲਾਂ ਬਲਵਿੰਦਰ ਸਿੰਘ, ਦੂਜਾ ਉਹਦਾ ਤਾਏ ਦਾ ਪੋਤਾ ਲੜਕੀ ਦਾ ਉੱਥੋਂ ਪੀ ਉਹਦਾ ਨਾਮ ਅਮ੍ਰਿਤਪਾਲ। ਇਹਨਾਂ ਦੋਵੇਂ ਰਲ ਕੇ ਸਾਡੇ ਘਰ ਦਾ ਬੇੜਾ ਹੀ ਚੱਕ ਕਰਦਾ, ਸਾਨੂੰ ਲੈ ਕੇ ਬਹਿ ਗਏ ਆ। ਸਾਡੇ ਭਰਾ ਨੂੰ ਮਾਰਨ ਵਾਲੇ ਗਏ, ਅਸੀਂ ਜਾ ਕੇ ਪੈਰਾਂ 'ਤੇ ਪੱਗਾਂ ਵੀ ਰੱਖੀਆਂ, ਮਿੰਨਤਾਂ ਕੀਤੀਆਂ, ਸਾਡਾ ਪਤਾ ਕਰ ਲਓ, ਸਾਡਾ ਸਾਰਾ ਕੁਝ ਪਤਾ ਕਰ ਲਓ, ਸਾਡੇ ਕੋਲ ਸਾਡੀ ਇਹਨਾਂ ਕੋਈ ਗੱਲ ਸੁਣੀ ਨਹੀਂ ਨਾ ਸਾਡੀ, ਕਿਉਂਕਿ ਇੰਚਾਰਜ ਵੀ ਸਾਡੀ ਅੱਜ ਤੱਕ ਕੋਈ ਗੱਲ ਨਹੀਂ ਸੁਣ ਰਿਹਾ। ਜੇਕਰ ਸਾਡਾ ਇਹਨਾਂ ਪਰਚਾ ਨਾ ਦਰਜ ਕੀਤਾ ਤਾਂ ਅਸੀਂ ਰੱਖ ਕੇ ਲਾਸ਼ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਪੂਰੀ ਕਾਰਵਾਈ ਨਹੀਂ ਕਰਦੀ। ਕਾਰਨ ਕੀ? ਕਾਹਤੋਂ ਮੁੰਡੇ ਨੇ ਡੈਥ ਕੀਤੀ? ਉਹਨਾਂ ਰਿਸ਼ਤੇ ਦੇ ਨਾਂ ਕਾਹਤੋਂ ਕੀਤੀ? ਮੋਸ਼ੀ ਨਾ ਸਹਾਰਦਾ ਹੈ ਜੀ, ਨਾਂ ਕਾਹਤੋਂ ਕੀਤੀ ਉਹਨਾਂ? ਨਾ ਇਹੋ ਗੱਲ ਕਹੀ ਜਾਂਦੇ ਆ, ਤੁਸੀਂ ਪੈਲੀ ਜਾਰੀ ਦੱਸਤੀ, ਤੁਸੀਂ ਪੈਲੀ ਜਾਰੀ ਦੱਸਤੀ, ਇਹ ਪੈਲੀ ਦੱਸਤੀ ਉਹ ਵਿਚੋਲਿਆ, ਅਸੀਂ ਥੋੜ੍ਹਾ ਦੱਸੀ ਆ, ਸਾਡੇ ਨਾਲ ਤੁਹਾਡੀ ਗੱਲ ਕੋਈ ਨਹੀਂ ਹੋਈ। ਭਲਾ ਹੋ ਭਲਾ ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰ ਬਾਬਾ ਸਲੀਮ ਖਾਨ। ਸੰਪਰਕ ਕਰੋ 9878660078 ਗੈਟ ਐਕਸ ਲਵ ਬੈਕ ਇਨ ਯੋਰ ਲਾਈਫ। ਪਰੇਸ਼ਾਨੀ ਜਿਵੇਂ ਲਵ ਮੈਰਿਜ ਲਈ ਮਾਤਾ ਪਿਤਾ ਨੂੰ ਮਨਾਉਣਾ, ਪ੍ਰੇਮੀ ਪ੍ਰੇਮਿਕਾ 'ਚ ਝਗੜਾ, ਤਲਾਕ ਕੇਸ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਜ਼ਮੀਨੀ ਝਗੜਾ, ਵਿਦੇਸ਼ 'ਚ ਪੱਕਾ ਹੋਣਾ, ਔਲਾਦ ਸੁੱਖ, ਨੌਕਰੀ ਕਾਰੋਬਾਰ 'ਚ ਰੁਕਾਵਟ, ਕਰਜ਼ਾ ਮੁਕਤੀ, ਮੋਹਣੀ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ, ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਂ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਨਹੀਂ ਡੁੱਟਣ ਦੇਵਾਂਗਾ। ਬਾਬਾ ਸਲੀਮ ਖਾਨ 9878660078।